केपीडी न्यूज़, हक सच और इंसाफ की आवाज। केपीडी न्यूज़, हक सच और इंसाफ की आवाज। हाय मोहित शर्मा, हाय हाय मोहित शर्मा, हाय हाय। टारगेट सेंटर बंद कर दिया, टारगेट सेंटर बंद कर दिया। क्या बंद कर दिया? मोहित शर्मा, हाय हाय। एमएस कंप्यूटर सेंटर, हाय हाय। टारगेट सेंटर बंद कर दिया, बंद कर दिया, बंद कर दिया। साडा हक है तेरा, साडा हक है तेरा, साडा हक है तेरा। एंड द कंप्यूटर सेंटर कोई ना बने, एंड द कंप्यूटर सेंटर कोई ना बने। ठगी है सारी, ठगी है, ठगी है भी ठगी है, ठगी है भी ठगी है। मेरा नाम नहीं है, मैं लोकल तो बिलोंग करती हूँ। असी एमएस कंप्यूटर सेंटर साढ़े नाल धोखाधड़ी हुई है जी। मी मतलब कि 3 महीने का इन्होंने कोर्स किया सी। असी सारे इकट्ठे होए, अखबार च इन्होंने न्यूज़ कढ़वाई सी। असी वक् वक् शहर तो मतलब पिंड तो आले दुआले पिंडा तो शहर तो अलग अलग कलोनिया तो बच्चे सारे इकट्ठे होए भी हर कोई जानता है मतलब सुन के भी असी कुछ ना कुछ कर लाँगे। तो घर के भी भेजते ने भी ठीक है तुसी भी कुछ करो आपके पैरों पर स्टैंड हो। अजकल का माहौल ही इस तरह का। तो 3 महीने का कोर्स किया से इन्होंने सानू मतलब 6 महीने हो गए कि इन्होंने सानू जो 3 महीने होए असी क्या मैडम तुसी सानू कुछ सिखाया नहीं, कोई समान नहीं दिता, तो तुसी साडा कद एग्जाम लोगे। कहिंदे सानू तां हाले वर्क ऑर्डर ही नहीं आया, तो 3 महीने होर लगन गए। चलो असी भी समझ गए भी यह जो कम थोड़ा डिले हो जाता है ये कि चलो 3 महीने असी होर लगा लें। तो जो 3 महीने होर लगा ले, 6 महीने तो साढ़े हो गए। असी जो 6 महीने बाद असी भी मतलब कि आपका हक मंगन गए भी 6 महीने तो हूँ हो गए, ताडे को वर्क ऑर्डर आ गया होएगा भी साडा कुछ करो। तो साढ़े नाल उगो ही बहस कर लग गए, गलत वर्डिंग इन्होंने साढ़े नाल यूज़ की। तो सानू सेंटर के बिचों इन्होंने मतलब बहुत गलत गुलत बोल के सानू बाहर कढ़ दिता गा। तो देखो ये साढ़े नाल कितना गलत होया है। सेंटर का मालिक कौन है? मोहित शर्मा है मालिक का नाम। ट्रेनिंग दे रहे कितना स्टाफ दो ट्रेनिंग देने वाला? दो मैडम आ गया सीगियां सानू ट्रेनिंग देने वालिया। तो जेड़े उन्होंने क्लर्क क्लास के गर्ल्स क्लास के मीनाक्षी मैडम ही सारा संभालते जो भी गल हों सी असी मीनाक्षी मैडम ही जाके दसते सी। तो जो ज्यादा हक मंगन गए उदों उन्होंने मतलब साढ़े नाल भी गलत यूज़ की, मैडम ने साढ़े नाल गलत बिहेव किया गा। असी 6 महीने अपने जो उन्होंने साढ़े वेस्ट किए ने, साढ़े 6 महीने का जो टाइम लिया सकते हैं तो साढ़े टाइम देने सानू वापिस। असी साढ़े नाल जो उन्होंने 420 की है, साढ़ा 420 का पर्चा लगना चाहिए, इन्हों की कानूनी कार्रवाई होनी चाहिए है। जो साड़ी सुनवाई नहीं होंगी असी अब धरना ला के भी देख लिया, साड़ी इन्होंने सुनवाई नहीं की, हूँ असी चक्का जाम ही करांगे। साढ़े कोई होर ऑप्शन ही नहीं रह गई है। मेरा नाम कमलेश है, मैं इत्थे लोकल ही हाँ फाजिलका दे। ਤੁਸੀਂ ਦੱਸੋ ਪੂਰੀ ਗੱਲ ਕੀ ਐਡਮਿਸ਼ਨ ਕਿੱਦਾਂ ਲਈ ਸੀ, ਕਦੋਂ ਲਈ ਸੀ, ਕੀ ਹੋਇਆ? ਜਦੋਂ ਸਰ ਇਹਨਾਂ ਨੇ ਅਖਬਾਰ ਦੇ ਵਿੱਚ ਇਸ਼ਤਿਹਾਰ ਦਿੱਤਾ, ਉਸ ਤੋਂ ਪਿੱਛੇ ਇਹਨਾਂ ਨੇ ਲੌਸਮੈਂਟ ਵੀ ਕਰਵਾਈ। ਲੌਸਮੈਂਟ ਸੁਣ ਕੇ ਅਸੀਂ ਵੱਖ ਵੱਖ ਪਿੰਡਾਂ ਤੋਂ ਸ਼ਹਿਰਾਂ ਤੋਂ ਜਿਵੇਂ ਕੁੜੀਆਂ ਆਉਂਦੀਆਂ ਗਈਆਂ ਇਕੱਠੀਆਂ ਹੋਈਆਂ, ਐਡਮਿਸ਼ਨ ਲੈ ਲਈ ਅਸੀਂ ਇੱਥੇ। ਐਡਮਿਸ਼ਨ ਲੈਂਦਿਆਂ ਸਾਨੂੰ 3 ਮਹੀਨੇ ਲਗਾਤਾਰ, ਅਸੀਂ ਪਹਿਲੇ ਚਲਦੇ ਰਹੇ, 4th ਮਹੀਨੇ ਫਿਰ ਅਸੀਂ ਇਹਨਾਂ ਦੇ ਕੋਲ ਆਉਂਦੇ ਰਹੇ। 4th ਮਹੀਨੇ ਦੇ ਵਿੱਚ ਜਦੋਂ ਮੈਡਮ ਨੇ ਇਹ ਸਾਨੂੰ ਅਸੀਂ ਪੁੱਛਿਆ ਵੀ ਮੈਮ ਤੁਸੀਂ ਕਹਿ ਰਹੇ ਹੁਣ ਸ਼ੁਰੂ ਹੋਏਗਾ, 3 ਮਹੀਨੇ ਤਾਂ ਪੂਰੇ ਹੋ ਗਏ, 4th ਲੱਗਿਆ ਹੋਇਆ ਮਹੀਨਾ, ਤੁਸੀਂ ਐਪਲੀਕੇਸ਼ਨ ਹਾਲੇ ਵੀ ਨਹੀਂ ਆਈ, ਹੁਣ ਸ਼ੁਰੂ ਖਰਚ ਕੀਤਾ, ਮਤਲਬ ਹੁਣ ਸ਼ੁਰੂ ਕਰ ਰਹੇ ਹੋ ਤੁਸੀਂ, ਸਾਨੂੰ ਹੁਣ ਵੀ 3 ਮਹੀਨੇ ਲਗਾਉਣੇ ਪੈਣਗੇ। ਤਾਂ ਮੈਡਮ ਕਹਿੰਦੇ ਨਹੀਂ ਤੁਹਾਨੂੰ 3 ਮਹੀਨੇ ਨਹੀਂ ਲਗਾਉਣੇ ਪੈਣਗੇ, ਤੁਹਾਡੇ ਫਰਵਰੀ ਦੇ 1st ਵੀਕ ਦੇ ਵਿੱਚ ਤੁਹਾਡਾ ਟੈਸਟ ਲਿੱਤਾ ਜਾਏਗਾ, ਉਹਦੇ ਵਿੱਚ ਤੁਹਾਡਾ ਜਿਹੜਾ ਮਤਲਬ ਪੂਰਾ ਕੰਪਲੀਟ ਕਰ ਦਿੱਤਾ ਜਾਏਗਾ, ਮਹੀਨੇ 2 ਦੇ ਵਿੱਚ ਹੀ ਤੁਹਾਨੂੰ ਸਰਟੀਫਿਕੇਟ ਦਿੱਤਾ ਜਾਏਗਾ। ਸਾਨੂੰ ਇਸੇ ਤਰ੍ਹਾਂ ਇਹਨਾਂ ਨੇ ਧੋਖੇ 'ਚ ਰੱਖਿਆ ਹੈ, ਸਾਨੂੰ 6 ਮਹੀਨੇ ਲਗਾਤਾਰ ਇਹਨਾਂ ਨੇ ਸਾਨੂੰ ਇੱਥੇ ਲਗਵਾਇਆ ਹੈ। 6 ਮਹੀਨਿਆਂ ਦੇ ਉਪਰੰਤ ਵੀ ਇਹਨਾਂ ਨੇ ਸਾਨੂੰ ਕੋਈ ਸਰਟੀਫਿਕੇਟ ਨਹੀਂ ਦਿੱਤਾ, ਕੋਈ ਸਾਡੇ ਨਾਲ ਗੱਲਬਾਤ ਨਹੀਂ ਕੀਤੀ। ਜਦੋਂ ਅਸੀਂ ਇੱਥੇ ਆਏ ਹੈ 1st ਮਾਰਚ ਨੂੰ ਆਏ ਸੀਗੇ, ਉਦੋਂ ਇਹਨਾਂ ਤੋਂ ਪੁੱਛਿਆ ਸੀਗਾ ਤਾਂ ਇਹਨਾਂ ਨੇ ਸਾਡੇ ਨਾਲ ਬੁਰਾ ਸਲੂਕ ਕੀਤਾ, ਸਾਨੂੰ ਕੋਈ ਦੱਸਿਆ ਵੀ ਨਹੀਂ। ਮੈਡਮ ਕਹਿੰਦੇ ਸੀ ਸਰ ਤੋਂ ਪੁੱਛੋ ਕੋਈ ਕਿਵੇਂ, ਕਹਿੰਦੇ ਸੀ
ਸਾਨੂੰ ਉਲਟਾ ਸਾਡੇ ਨਾਲ ਬਹਿਸ ਕਰਨ ਲੱਗ ਗਏ, ਸਾਨੂੰ ਬੋਲਣ ਲੱਗ ਗਏ, ਅਸੀਂ ਸਾਰੇ ਇੱਥੋਂ ਚਲੇ ਗਏ। ਉਸ ਤੋਂ ਬਾਅਦ ਇਹਨਾਂ ਦੀ ਸ਼ਿਕਾਇਤ ਕੀਤੀ ਪਰ ਹਾਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ ਸਰ। ਕਿਹੜੇ ਮੈਡਮ ਸੀ ਜਿਨ੍ਹਾਂ ਨੇ ਬਹਿਸ ਕੀਤੀ? ਇਹ ਮੈਡਮ ਸੋਨੀਆ ਮੈਡਮ, ਮੀਨਾਕਸ਼ੀ ਮੈਡਮ ਸੀ ਇੱਥੋਂ ਦੇ, ਇਹਨਾਂ ਦੇ ਰੱਖੇ ਮੁਲਾਜ਼ਮ ਨੇ ਸੋਨੀਆ ਮੈਡਮ ਤੇ ਨਾਲ ਸੋਨੀਆ ਮੈਡਮ ਸੀਗੇ, ਟੀਨਾ ਮੈਮ। ਉਹਨਾਂ ਤੋਂ ਅਸੀਂ ਇਹ ਕਿਹਾ ਵੀ ਸਰ ਨਾਲ ਗੱਲ ਕਰਦੇ ਹਾਂ। ਉਹ ਕਹਿੰਦੇ ਸਰ ਨਾਲ ਗੱਲ ਕੀ ਕਰੋਗੇ ਤੁਸੀਂ, ਇੱਦਾਂ ਇਹ ਪੜ੍ਹੇ ਲਿਖੇ ਐਜੂਕੇਟਡ ਲੋਕਾਂ ਨਾਲ ਗੱਲ ਨਹੀਂ ਕਰਦੇ, ਕਿਉਂ ਅਸੀਂ ਆਪਦੇ ਹੱਕ ਲਈ ਬੋਲਣਾ ਹੈ, ਉਹਨਾਂ ਦੇ ਕੋਲੋਂ ਪੁੱਛਣਾ ਹੈ। ਦੇਖੋ 6 ਮਹੀਨੇ ਲਗਾਤਾਰ ਇਹਨਾਂ ਨੇ ਸਾਡੇ ਕੋਲ ਭਕਾਈ ਮਰਵਾਈ, ਜਦੋਂ ਅਸੀਂ ਉੱਥੇ ਡੀਸੀ ਆਫਿਸ ਵਿੱਚ ਜਦੋਂ ਅਸੀਂ ਲਗਾਈ ਆਪਦੀ ਐਪਲੀਕੇਸ਼ਨ, ਹੁਣ ਭੱਜ ਭਜਾ ਕੇ ਇਹਨੇ ਹੁਣ ਐਪਲੀਕੇਸ਼ਨ ਲੈ ਕੇ ਆਇਆ, ਹੁਣ ਸਾਨੂੰ ਕਦੇ ਕੀ ਕਹਿੰਦੇ ਨੇ, ਕਦੇ ਹਾਂ ਆਈ ਗਲਤੇ ਫੇਕ ਗਲਤੇ ਉਹ ਵੀ ਸੁਣਨ ਚਾਹ ਰਹੇ ਨੇ। ਹੱਲੇ ਵੀ ਇਹਨਾਂ ਨੇ ਜਦੋਂ ਅਸੀਂ ਖੁਦ ਜਾ ਕੇ ਡੀਸੀ ਸਾਹਿਬ ਨੂੰ ਖੁਦ ਜਾ ਕੇ ਇਹ ਗੱਲ ਕਹੀਏ, ਦੇਖੋ ਸਾਡੇ ਕਹਿਣ ਤੇ ਵੀ ਉਹਨਾਂ ਨੇ ਹੱਲੇ ਤੱਕ ਕੋਈ ਐਕਸ਼ਨ ਨਹੀਂ ਲਿੱਤਾ ਇਸ ਇਨਸਾਨ ਤੇ। ਅਸੀਂ ਇਹ ਵੀ ਕਿਹਾ ਕਿ ਉਹਨਾਂ ਨੇ ਖੁਦ ਮੋਦੀ ਜੀ ਦੇ ਉੱਥੇ ਲਗਾ ਕੇ ਚੁੱਲਾ ਲਾਲ ਕਲੋਨੀ ਦੇ ਵਿੱਚ ਵੀ ਇਹਨਾਂ ਦਾ ਸੈਂਟਰ ਚੱਲ ਰਿਹਾ ਹੈ, ਉੱਥੇ ਇਹਨਾਂ ਨੇ ਬਕਾਇਦਾ ਪੋਸਟਰ ਲਗਾਏ ਹੋਏ ਨੇ। ਪਰ ਸਰ ਕਹਿੰਦੇ ਨੇ ਵੀ ਕੋਈ ਗਲਤ ਹੈ, ਇਸ ਤਰ੍ਹਾਂ ਲਗਾ ਕੇ ਕੋਈ ਵੀ ਮਰਜ਼ੀ ਕਰ ਸਕਦਾ, ਪਰ ਇਹ ਗਲਤ ਹੈ। ਜੋ ਗਲਤ ਹੈ ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ, ਪਰ ਇਹ ਐਕਸ਼ਨ ਨਹੀਂ ਲੈ ਰਹੇ। हेलो हेलो, नेहा जी बोल रहे? नेहा जी बोल रहे हो? हाँ जी नेहा, मैं ज्योति बोल रही हूँ। ज्योति? ज्योति मैम, टीना मैडम। टीना मैडम, हाँ जी नमस्ते। नमस्ते जी, और क्या हाल चाल है? वधिया। मैं सवेरे पूजा ने फोन किया सीगा ते तड़ी गल हुई ना नाल? नहीं गल तो नहीं हुई कोई भी। अच्छा दसो। ਨੇਹਾ ਮੈਂ ਕਹਿੰਦੀ ਪਈ ਸੀ ਮੈਂ ਕਿਹਾ ਪਰ ਅਜੇ ਕੁਛ ਇਹਦਾ ਹੱਲ ਕਰੀਏ। ਮੈਂ ਦੱਸੋ ਕੀ ਹੱਲ ਕਰੀਏ? ਮੈਂ ਸੋਲੂਸ਼ਨ ਇਹ ਹੈਗਾ ਦੇਖੋ ਕਿ ਆਪਾਂ ਜਿੱਥੇ ਵੀ ਜਾਵਾਂਗੇ ਆਪਾਂ ਨੂੰ ਬਸ ਇਹ ਹੋਏਗਾ ਕਿ ਆਪਾਂ ਨੂੰ। ਹਾਂਜੀ ਬੇਟਾ ਇੱਕ ਮਿੰਟ ਰੁਕ। ਹਾਂਜੀ ਹਾਂਜੀ, ਤੇ ਮੇਰੀ ਗੱਲ ਸੁਣੋ, ਜਿੱਥੇ ਵੀ ਆਪਾਂ ਜਾਵਾਂਗੇ ਆਪਾਂ ਨੂੰ ਮੇਨ ਤਾਂ ਇਹੀ ਚਾਹੀਦਾ ਨਾ, ਆਪਣੀ ਫੈਸਲਾ ਹੀ ਹੋਏਗਾ ਆਪਣਾ, ਹੋਰ ਕੀ ਹੋਏਗਾ ਦੱਸੋ। ਮੈਮ ਫੈਸਲਾ ਤਾਂ ਹੋਣਾ ਹੈ, ਫਿਰ ਉਹ ਹੱਕ ਵਿੱਚ ਚਾਹੀਦਾ ਹੈ ਨਾ ਸਾਨੂੰ ਫੈਸਲਾ। ਹੱਕ ਵਿੱਚ ਚਾਹੀਦਾ, ਤੁਸੀਂ ਦੱਸੋ ਤਾਂ ਸਹੀ ਕਿਵੇਂ ਕਹਿੰਦੇ ਹੋ। ਮੈਮ ਸਾਨੂੰ ਸਰਟੀਫਿਕੇਟ ਹੀ ਚਾਹੀਦਾ, ਅਸੀਂ ਸਰਟੀਫਿਕੇਟ ਪਿੱਛੇ ਆਏ ਸੀਗੇ, ਅਸੀਂ ਕੁਝ ਸਿੱਖਣਾ ਚਾਹੁੰਦੇ ਸੀਗੇ। ਅੱਛਾ ਤੇ ਮੇਰੀ ਗੱਲ ਸੁਣ ਰਾਜੇ, ਦੇਖ ਪਤਾ ਕੀ ਗੱਲ ਹੈ ਮੈਮ, ਸਾਨੂੰ ਇਹ ਗਾ ਸੀਗਾ ਕਿ ਸਰਕਾਰੀ ਸਰਟੀਫਿਕੇਟ ਸਾਡੇ ਕੋਲ ਹੋਏਗਾ, ਅਸੀਂ ਬੇਰੋਜ਼ਗਾਰ ਹੈਗੇ ਆ, ਕੋਈ ਰੋਜ਼ਗਾਰ ਕਰ ਲਾਂਗੇ। ਹਾਂਜੀ ਹਾਂਜੀ ਠੀਕ ਹੈ ਨਾ ਮੇਰੀ ਗੱਲ? ਬਿਲਕੁਲ ਬਿਲਕੁਲ ਸਹੀ ਹੈ ਤੁਹਾਡੀ ਗੱਲ। ਪਤਾ ਕੀ ਗੱਲ ਹੈ, ਆਪਾਂ ਵੀ ਨੂੰਹਾਂ ਧੀਆਂ ਹੈਗੀਆਂ, ਤੁਸੀਂ ਵੀ ਤੇ ਮੈਂ ਵੀ। ਬਿਲਕੁਲ ਮੈਮ ਬਿਲਕੁਲ, ਜਿਹੜੇ ਅਸੀਂ 6 ਮਹੀਨੇ ਲਗਾਏ ਨੇ ਸਾਨੂੰ ਪਤਾ ਸੀ ਕਿਵੇਂ ਆਂਦੇ ਸੀਗੇ। ਪਤਾ ਮੇਰੀ ਗੱਲ ਸੁਣੋ, ਦੇਖੋ ਸੈਂਟਰ ਦੀ ਤਾਂ ਤੁਸੀਂ ਛੱਡੋ, ਦੇਖੋ ਵੱਧ ਤੋਂ ਵੱਧ ਮੈਂ ਉੱਥੇ ਜੋਬ ਨਹੀਂ ਕਰਾਂਗੀ, ਮੈਨੂੰ ਤਾਂ ਕੋਈ ਟੈਨਸ਼ਨ ਹੀ ਨਹੀਂ, ਮੇਰੇ ਘਰਦਿਆਂ ਨੇ ਤਾਂ ਮੈਨੂੰ ਕਹਿ ਹੀ ਦਿੱਤਾ ਹੈ। ਉਹ ਨਹੀਂ ਹੈ, ਮੈਂ ਆਪਣੀ ਆਪਸ ਵਿੱਚ ਗੱਲ ਕਰਦੀ, ਦੇਖੋ ਪਤਾ ਮੇਰਾ ਵੀ ਪਾਰਲਰ ਹੈ, ਮੈਂ ਵੀ ਇਸ ਵਿੱਚ ਆਨੀ, ਅਗਲਾ ਤਾਂ ਮੇਰੇ ਕੋਲ ਕੋਈ ਕੁੜੀ ਨਹੀਂ ਛੱਡੇਗਾ, ਅਗਲਾ ਕਹੇਗਾ ਮੈਡਮ ਫਰੋਡ ਹੈ, ਮੇਰਾ ਨਾਮ ਜ਼ਰੂਰ ਆਉਂਦਾ ਵਿੱਚ, ਮੇਰੀ ਰੈਪੂਟੇਸ਼ਨ ਚ ਬਹੁਤ ਫਰਕ ਪੈਂਦਾ। ਬਾਕੀ ਜਿਹੜੀ ਸੈਂਟਰ ਦੀ ਪੈਣਾ ਉਹ ਤਾਂ ਪੈਣਾ ਹੀ ਪੈਣਾ ਵਾ, ਉਹ ਤਾਂ ਚਲੋ ਉਹਨਾਂ ਨੇ ਕਮਾਈਆਂ ਕਰਨੀਆਂ ਤੇ ਚਲੋ ਉਹਨਾਂ ਦੀ ਜਿਵੇਂ ਮਰਜ਼ੀ ਹੁੰਦੀ ਹੈ, ਲੇਕਿਨ ਸੈਂਟਰ ਦੀ ਇਹਦੇ ਵਿੱਚ ਸਰ ਦਾ ਵੀ ਕੋਈ ਕਸੂਰ ਨਹੀਂ ਹੈਗਾ ਸੀਗਾ, ਹੈਗਾ ਮੀਨਾਕਸ਼ੀ ਮੈਡਮ ਦਾ ਸਾਰਾ ਕਸੂਰ, ਤੇ ਸਰ ਵਿਚਾਰਿਆਂ ਨੂੰ ਵੀ ਭੁਗਤਣਾ ਪੈਂਦਾ। ਮੈਮ ਇਹ ਸਾਨੂੰ ਪਹਿਲਾਂ ਦੱਸਣਾ ਸੀ ਨਾ ਤੁਸੀਂ ਸਾਨੂੰ, ਦੇਖੋ ਤੁਸੀਂ 6th month ਲਗਾਏ, ਭਾਵੇਂ ਅਸੀਂ ਆਏ ਨਹੀਂ ਆਏ ਤੁਹਾਡੀ ਇਜਾਜ਼ਤ ਨਾਲ ਅਸੀਂ ਆਏ ਆ, ਠੀਕ ਹੈ, ਅਸੀਂ ਘੰਟਾ ਕਲਾਸ ਲਗਾਈਏ, 2 ਘੰਟੇ ਲਗਾਈਏ, 3 ਘੰਟੇ ਲਾਈਏ, 4 ਘੰਟੇ ਲਾਈਏ। ਮੈਮ ਮੇਰੀ ਗੱਲ ਸੁਣੋ, ਅਸੀਂ 3 ਘੰਟੇ ਲਾਈਏ ਕਲਾਸ, 4 ਘੰਟੇ ਲਾਈਏ, ਠੀਕ ਹੈ, ਅਸੀਂ ਤੁਹਾਡੀ ਇਜਾਜ਼ਤ, ਅਸੀਂ ਤੁਹਾਡੇ ਮੁਤਾਬਿਕ ਅਸੀਂ ਆਂਦੇ ਸੀ ਜੀ, ਸਾਨੂੰ ਉੱਥੇ ਕੁਛ ਨਹੀਂ ਮਿਲਦਾ ਸੀ, ਅਸੀਂ ਕਹਿੰਦੇ ਸੀ ਚਲੋ ਮੈਮ ਅਸੀਂ ਬੈਠ ਕੇ ਉਨਗੀ ਕਰਨਾ, ਸਾਡੇ ਘਰੇ ਅੱਜ ਆ ਜਾਂ ਸਾਡੇ ਘਰੇ ਉਹ, ਅਸੀਂ ਤੁਹਾਡੀ ਇਜਾਜ਼ਤ ਨਾਲ ਹੀ ਆਂਦੇ ਸੀ ਨਾ ਮੈਮ। ਆਂਦੇ ਸੀ ਰਾਜੇ, ਮੇਰੀ ਗੱਲ ਮੈਂ ਵੀ ਤੁਹਾਡੀ ਗੱਲ ਸਮਝਦੀ ਸੀ, ਲੇਕਿਨ ਜਿੰਨਾ ਕੁ ਮੈਨੂੰ ਪਤਾ ਸੀ ਜੋ ਕੁਛ ਮੈਨੂੰ ਦਿੰਦੇ ਸੀਗੇ ਤੇ ਮੈਂ ਵੀ ਤੁਹਾਡੇ ਨਾਲ ਉਵੇਂ ਸ਼ੇਅਰ ਕਰਦੀ ਸੀ ਮੈਮ, ਕਰਦੇ ਸੀਗੇ। ਪਰ ਦੇਖੋ ਜਦੋਂ ਤੁਸੀਂ ਇਹਨਾਂ ਨੇ ਕੋਰਸ ਸਟਾਰਟ ਕੀਤਾ 3 month ਦਾ ਕਿਹਾ, ਠੀਕ ਹੈ, ਇਹਨਾਂ ਨੇ ਉਦੋਂ ਸਾਨੂੰ ਕੋਈ ਇਹ ਗੱਲ ਨੀ ਕਹੀ ਬਾਇ
ਬਾਇਓਮੈਟ੍ਰਿਕ ਕਲਾਸ ਹੋਏਗੀ ਉਦੋਂ ਤੁਹਾਨੂੰ ਸਰਟੀਫਿਕੇਟ ਦਿੱਤਾ ਜਾਏਗਾ। ਨੇਹਾ ਪਤਾ ਕੀ ਗੱਲ ਹੈ, ਬਾਇਓਮੈਟ੍ਰਿਕ ਤਾਂ ਬਹੁਤ ਜ਼ਿਆਦਾ ਜ਼ਰੂਰੀ ਸੀਗੇ, ਪਿੱਛੋਂ ਨਾ ਇਹਨਾਂ ਨੂੰ ਸਿਰਫ ਵਰਕ ਆਰਡਰ ਦੀ ਪ੍ਰੋਬਲਮ ਪੈਂਦੀ ਸੀ, ਬਾਕੀ ਇਹਨਾਂ ਦੇ ਸਾਰੇ ਕਾਗਜ਼ ਕੰਪਲੀਟ ਸੀ। ਉਹੀ ਤਾਂ ਗੱਲ ਸੀ ਵੀ ਇਹਨਾਂ ਨੇ ਸਾਨੂੰ ਵੀ ਸਾਡਾ ਟਾਈਮ ਕਿਉਂ ਵੇਸਟ ਕੀਤਾ ਹੋਗਾ, ਵੇਸਟ ਕੀਤਾ। ਮੇਨ ਤਾਂ ਹੁਣ ਆਪਾਂ ਨੂੰ ਜਿਵੇਂ ਤੁਸੀਂ ਕਹਿੰਦੇ ਆਪਾਂ ਉਵੇਂ ਕਰ ਲੈਣੇ, ਆਪਾਂ ਕਹਿੰਦੇ ਭੱਜਣ ਵਿੱਚ ਦੇਖੋ ਥਾਣੇ ਚ ਆਪਾਂ ਨੂੰ ਧੀਆਂ ਜਾਂਦੀਆਂ ਚੰਗੀਆਂ ਨੀ ਲੱਗਦੀਆਂ ਹੈਗੀਆਂ। ਦੇਖੋ ਤੁਸੀਂ ਵੀ ਇੱਜ਼ਤਦਾਰ ਬੰਦੇ ਹੋ ਤੇ ਅਸੀਂ ਵੀ ਹੈ, ਠੀਕ ਹੈ, ਲੇਕਿਨ ਬੜਾ ਫਰਕ ਪੈਂਦਾ ਇਸ ਚੀਜ਼ ਦਾ। ਹੁਣ ਤੁਸੀਂ ਆਪ ਦੱਸੋ, ਮੈਂ ਕਹਿੰਦੀ ਸੀ ਕਿ ਤੁਸੀਂ ਆਪਸ ਵਿੱਚ ਕਰ ਲੋ, ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਕਰਵਾ ਦਿੰਨੇ, ਕਰ ਲੈਣੇ ਆਪਸੀ ਆਪਸੀ, ਕੋਈ ਗੱਲ ਨੀ, ਗੱਲ ਜਿਵੇਂ ਫਿਰ ਨਿਬੜਦੀ। ਨਹੀਂ ਤੁਸੀਂ ਨਿਬੜਦੀ ਐਵੇਂ ਆ ਨਾ, ਆਪਾਂ ਕਹਿੰਨੇ ਉੱਥੇ ਜਾਣ ਤੋਂ ਪਹਿਲਾਂ ਹੀ ਆਪਾਂ ਆਪਦਾ ਕਰ ਲਈਏ। ਨਹੀਂ ਮੈਨੂੰ ਹੁਣ ਤੁਸੀਂ ਸਾਨੂੰ ਹੁਣ ਇਸ ਟਾਈਮ ਤੇ ਸਾਨੂੰ ਸਰਟੀਫਿਕੇਟ ਦੇ ਸਕਦੇ ਹੋ ਵਾਲਾ ਜੋ ਨਹੀਂ, ਇਸ ਟਾਈਮ ਤੇ ਨਹੀਂ ਦੇ ਸਕਦੇ। ਤੁਹਾਡੇ ਨਾਲ ਅਸੀਂ ਇਹ ਕਹਿ ਸਕਦੇ ਹਾਂ ਤੁਹਾਨੂੰ ਕਿ ਜਿਹੜੀ ਇਹ ਬਾਇਓਮੈਟ੍ਰਿਕ ਹੁਣ ਕਲਾਸ ਲੱਗੇ, ਜਿਹੜਾ ਸਾਡਾ ਵਰਕ ਆਰਡਰ ਮਤਲਬ ਕੀ ਆਇਆ, ਮੈਂ ਫਿਰ ਅਸੀਂ ਕੋਈ ਕਲਾਸ ਨਹੀਂ ਲਗਾਵਾਂਗੇ, ਅਸੀਂ ਕੋਈ ਅੰਗੂਠਾ ਨਹੀਂ ਲਗਾਵਾਂਗੇ। ਗੱਲ ਤਾਂ ਸੁਣੋ ਇੱਧਰ, ਪਤਾ ਕੀ ਗੱਲ ਹੈ, 3 ਮਹੀਨੇ ਦੀ ਕਲਾਸ ਹੋਏਗੀ, ਇਹਦੇ ਵਿੱਚ ਇਹ ਹੋਏਗਾ ਕਿ ਜਿਹੜੇ ਤੁਸੀਂ ਬੱਚੇ ਹੋ ਆ ਚੁੱਕੇ ਹੋ, ਸਿਰਫ ਤੁਹਾਨੂੰ ਇੱਕ ਅਟੈਂਡੈਂਸ ਦੇਣੀ ਪਏਗੀ, ਕਲਾਸ ਨੀ ਤੁਹਾਡੀ ਲੱਗੇਗੀ, ਇੰਨਾ ਕਰ ਸਕਦੇ ਹਾਂ। ਸਿਰਫ ਪਤਾ ਕੀ, ਤੁਹਾਨੂੰ ਸਵੇਰੇ ਸ਼ਾਮ ਭਾਵੇਂ ਆਪਣੇ ਹਸਬੈਂਡ ਨਾਲ ਆਓ, ਉਹੀ ਤਾਂ ਗੱਲ ਕਿਵੇਂ ਆਈਏ ਉਹਨਾਂ, ਹੁਣ ਸਾਡੇ ਘਰ ਦੇ ਸਾਨੂੰ ਭੇਜਣਗੇ, ਪਹਿਲੇ ਕਹਿਣਗੇ 6 ਮਹੀਨੇ ਜਾ ਕੇ ਤੁਸੀਂ ਕੀ ਕੀਤਾ, ਜਿਹੜੇ 3 ਮਹੀਨੇ ਹੋਰ ਜਾਣੇ ਤੁਸੀਂ। ਨਹੀਂ ਜਾਣਾ ਨੀ ਹੈਗਾ, ਸਿਰਫ ਅਟੈਂਡੈਂਸ, ਉਹੀ ਤਾਂ ਗੱਲ ਹੈ, ਸਾਨੂੰ ਜਾਣ ਦੇਣਗੇ ਘਰੋਂ, ਨਿਕਲਣ ਦੇਣਗੇ ਤਾਂ ਅਸੀਂ ਆਵਾਂਗੇ ਨਾ। ਉਹ ਤਾਂ ਫਿਰ ਆਪਾਂ ਘਰਦੇ ਨੂੰ ਰਾਜੇ ਸਮਝਾਣਾ ਹੀ ਪਏਗਾ। ਚਲੋ ਜਿਵੇਂ ਗੱਲ ਹੈ, ਹਾਂ ਬਸ ਫਿਰ ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਹੀ ਕਰ ਲਾਂਗੇ। ਤੁਸੀਂ ਦੱਸੋ ਕਿਵੇਂ ਕਹਿੰਦੇ ਹੋ, ਮੈਂ ਸੈਂਟਰ ਵੱਲੋਂ ਨੀ ਕਹਿੰਦੀ ਪਈ ਹੈ, ਮੈਂ ਆਪਣੇ ਵੱਲੋਂ ਵੀ ਕਹਿੰਦੀ ਪਈ ਹੈ। ਸਮਝ ਗਈ, ਕੋਈ ਨੀ, ਗੱਲ ਕਰਦੇ ਹਾਂ। ਦੇਖੋ ਮੇਰਾ ਵੀ 15 ਸਾਲ ਦਾ ਪਾਰਲਰ ਹੈਗਾ, ਮੇਰੀ ਵੀ ਰੈਪੂਟੇਸ਼ਨ ਚ ਬਹੁਤ ਫਰਕ ਪੈਂਦਾ ਹੈ, ਕੋਈ ਗੱਲ ਨੀ, ਗੱਲ ਕਰਦੇ ਹਾਂ। ਹਾਂ ਤੇ ਤੁਸੀਂ ਨਾ ਮਤਲਬ ਗੱਲ, ਪੂਜਾ ਵੀ ਨੀ ਸੁਣਦੀ ਪਈ ਗੱਲ, ਉਹਨੂੰ ਮੈਂ ਫੋਨ ਕੀਤਾ, ਕਹਿੰਦੀ ਨਹੀਂ ਕੁੜੀਆਂ ਨੀ ਮੰਨਦੀਆਂ। ਫਿਰ ਮੈਂ ਕਿਹਾ ਚਲੋ, ਉਹ ਪੂਜਾ ਦਾ ਨੰਬਰ ਮੈਨੂੰ ਲੱਭਿਆ ਮੇਰੇ ਪਹਿਲੇ ਫੋਨ ਚੋ, ਤੇ ਉਹਨੂੰ ਫਿਰ ਮੈਂ ਗੱਲ ਕੀਤੀ, ਉਹਦੇ ਕੋਲ ਮੈਂ ਤੁਹਾਡਾ ਨੰਬਰ ਦਿੱਤਾ। ਤੇ ਆਪਾਂ ਤਾਂ ਇਹੀ ਕਹਿੰਦੇ ਆ ਕਿ ਫਿਰ ਸੋਲੂਸ਼ਨ ਤਾਂ ਇਹੀ ਨਿਕਲਣਾ ਆਪਣਾ ਰਾਜੇ, ਠੀਕ ਹੈ ਨਾ। ਆਪਾਂ ਜਿੱਥੇ ਵੀ ਜਾਵਾਂਗੇ ਐਂਡ ਤੇ ਕੀ ਕਰਨਗੇ, ਜੇ ਆਪਣਾ ਨਾ ਵੀ ਕੋਈ ਸੋਲੂਸ਼ਨ ਹੋਇਆ ਐਂਡ ਤੇ ਕੇਸ ਹੋ ਜਾਏਗਾ, ਕੇਸ ਤੇ ਵੀ ਆਪਾਂ ਨੂੰ ਉਨੀਆਂ ਲੜਕੀਆਂ ਨੂੰ ਜਾਣਾ ਪਏਗਾ, ਬਕਾਇਦਾ ਮੈਨੂੰ ਵੀ ਜਾਣਾ ਪਏਗਾ, ਤੁਹਾਨੂੰ ਵੀ ਜਾਣਾ ਪਏਗਾ। ਆਪਾਂ ਕਿੰਨੀ ਕੁ ਦੇਰ ਤੀਕ ਐਵੇਂ ਆ, ਜਰੂਰੀ ਫਾਲਤੂ ਦੇ ਝੰਝਟ ਚ ਪੈਣਾ ਜਿਹੜੀ ਆਪਣੀ ਪਿਆਰ ਨਾਲ ਨਿਬੜ ਜੇ। ਤੁਸੀਂ ਸੋਚ ਲੋ, ਜਿਵੇਂ ਤੁਸੀਂ ਕਹੋਗੇ ਨਾ ਕਿ ਮੈਡਮ ਸਾਨੂੰ ਐਵੇਂ ਚਾਹੀਦਾ, ਤੁਸੀਂ ਇੱਕ ਵਾਰ ਮੈਨੂੰ ਦੱਸੋ ਤਾਂ ਸਹੀ ਜੀ ਕਿ ਜਿਵੇਂ ਕਹਿੰਦੀ ਹੈ। ਤੁਸੀਂ ਮੇਰੀ ਹੁਣ ਇਹ ਗੱਲ ਸੁਣੋ, ਜਿਹੜੇ ਤੁਸੀਂ ਸਾਡੇ ਉਹ 6 ਮਹੀਨੇ ਲਗਾਏ ਨੇ, ਕੀ ਤੁਸੀਂ ਉਹ ਟਾਈਮ ਵਾਪਿਸ ਲਿਆ ਸਕਦੇ ਹੋ ਸਾਡਾ? ਮੈਂ ਮੰਨਦੀ ਹਾਂ ਮੇਰੇ ਨੀ ਉਹ, ਸਾਡੇ ਨੀ ਹੋਏਗੇ। ਦੱਸੋ ਮੈਡਮ ਤੁਸੀਂ ਤੁਹਾਡੇ ਨਾਲ ਕੀ, ਤੁਹਾਡੇ ਨਾਲ ਜਿਵੇਂ ਵੀ ਉਹ ਕਰਦੇ ਸੀ, ਭਾਵੇਂ ਤੁਹਾਨੂੰ ਸਰਕਾਰ ਵੱਲੋਂ ਪੇ ਦਿੰਦੇ ਸੀ, ਆਪਦੇ ਵੱਲੋਂ ਦਿੰਦੇ ਸੀ, ਕੁਛ ਤਾਂ ਦਿੰਦੇ ਸੀ, ਸਾਨੂੰ ਤਾਂ ਸਿੱਖਣ ਨੂੰ ਨੀ ਕੁਛ ਮਿਲਿਆ, ਸਾਨੂੰ ਤਾਂ ਸਮਾਨ ਤੱਕ ਵੀ ਨੀ ਉੱਥੇ ਦਿੱਤਾ ਗਿਆ। ਰਾਜੇ ਹੁਣ ਮੈਂ ਕੀ ਕਰ ਸਕਦੀ ਸੀ, ਇਹ ਹੁਣ ਪਹਿਲਾਂ ਹੀ ਸੀਗਾ ਤੇ ਸਾਨੂੰ ਦਵਿੰਦ ਦੇ ਵਿੱਚ ਸਾਰਿਆਂ ਦੀ ਹੇਠ ਹੀ ਇਹ ਨੀ ਕਹਿੰਦੇ ਗਏ। ਤੇ ਬਾਕੀ ਜੋ ਮੀਨਾਕਸ਼ੀ ਮੈਡਮ ਨੇ ਮਤਲਬ ਕਿਹਾ, ਮੈਂ ਤੁਸੀਂ ਉਹਦੀ ਵੀ ਸੋਰੀ ਫੀਲ ਕਰਵਾਉਣ ਨੂੰ ਤਿਆਰ ਮੈਂ। ਆਪਾਂ ਕਹਿੰਦੇ ਕਿ ਚਲ ਪਿਆਰ ਨਾਲ ਜਿਹੜੀ ਗੱਲ ਨਿਬੜ ਜੇ, ਤੁਸੀਂ ਫਿਰ ਵੀ ਰਾਜੇ ਸੋਚ ਲੋ, ਤੁਸੀਂ ਵੱਡੇ ਹੋ, ਜਿਵੇਂ ਤੁਸੀਂ ਸਮਝਾਓਗੇ ਲੜਕੀਆਂ ਸਮਝਣਗੀਆਂ। ਕੋਈ ਗੱਲ ਨਹੀਂ, ਕਰਦੇ ਹਾਂ, ਕੋਈ ਨਹੀਂ ਕਰਦੇ। ਹਾਂ ਤੇ ਪਲੀਜ਼, ਮੈਂ ਤੁਹਾਡਾ ਟਾਈਮ ਵੇਸਟ ਕੀਤਾ, ਹੁਣ ਬੱਚਿਆਂ ਦਾ ਟਾਈਮ ਹੋਣਾ ਹੈ, ਸੁੱਤੇ ਹੋਏ ਸੀ। ਤੇ ਪਲੀਜ਼ ਰਾਜੇ, ਹੈ ਆਪਣੀ ਫਰੈਂਡਲੀ ਤੌਰ ਤੇ, ਬਾਕੀ ਤਾਂ ਉਹਦੀ ਤੋਂ ਤੁਸੀਂ ਛੱਡੋ ਜਿਵੇਂ ਤੁਸੀਂ ਮੈਨੂੰ ਕਹੋਗੇ, ਹੈ। ਹਾਂਜੀ, ਤੇ ਫਿਰ ਮੈਨੂੰ ਕਦੋਂ ਦੱਸੋਗੇ ਫਿਰ ਤੁਸੀਂ ਮੈਨੂੰ? ਕੋਈ ਨੀ, ਗੱਲ ਕਰਕੇ ਮੈਂ ਦੱਸਦੀ ਹਾਂ ਤੁਹਾਨੂੰ। ਹਾਂਜੀ ਕੋਈ ਗੱਲ ਨੀ, ਭਾਵੇਂ ਘੰਟਾ ਡੇਢ ਲੈ ਲੋ, ਸਾਰਿਆਂ ਨੂੰ ਫੋਨ ਕਰ ਲੋ ਕਿ ਜਿਵੇਂ ਤੁਸੀਂ ਕਹੋਗੇ ਉਹੀ ਆਪਾਂ ਕਰ ਲਾਂਗੇ। ਬਾਕੀ ਮੈਂ ਸਰਟੀਫਿਕੇਟ ਦਾ ਮੈਂ ਮਤਲਬ ਕਿ ਅਸੀਂ ਵੇਖਦੇ ਹਾਂ ਵੀ ਜੇ ਸਾਡੀ ਨਾ ਮਤਲਬ ਸੈਟਿੰਗ ਹੋਈ ਤੇ ਜਿਵੇਂ ਸਰ ਨਾਲ ਗੱਲ ਕਰਦੇ ਕਿਵੇਂ ਕਹਿੰਦੇ ਪਏ ਆ ਉਹ, ਠੀਕ ਹੈ। ਮੇਨ ਤੁਹਾਨੂੰ ਸਰਟੀਫਿਕੇਟ ਸਰਕਾਰੀ ਚਾਹੀਦਾ ਨਾ? ਹਾਂਜੀ, ਬਸ ਅਸੀਂ ਉਹਦਾ ਵੀ ਸੋਲੂਸ਼ਨ ਕਰਦੇ ਹਾਂ, ਠੀਕ ਹੈ। ਚਲੋ, ਮੇਨ ਤਾਂ ਅਸੀਂ ਇੱਕ ਵਾਰੀ ਉਹ ਕਰਦੇ ਹਾਂ, ਬਾਕੀ ਤੁਸੀਂ ਆਪਦਾ ਸਾਰੇ ਇਕੱਠੇ ਬੈਠ ਕੇ ਸਲਾਹ ਕਰ ਲੋ ਕਿ ਕਿਵੇਂ ਆਪਾਂ ਕਰਨਾ, ਠੀਕ ਹੈ। ਠੀਕ ਹੈ, ਥੈਂਕ ਯੂ ਨੇਹਾ। देश विदेश और अपने शहर की लोकल खबर के लिए हमारे चैनल को सब्सक्राइब जरूर करें और घंटी के बटन को जरूर दबाएं। आपका मनपसंद न्यूज़ चैनल KPD News, हक सच और इंसाफ की आवाज़ आपको रखे सबसे आगे।